अस्सलाम वालेकुम दोस्तों, तुसीं देख रहे हो अनमोल पंजाब टीवी ते मैं तुहाडा मेज़बान मुहम्मद फैसल जोईया। दोस्तों सब तो पहले अपने चैनल नूं करो सबसक्राइब ते नाल ही बैल आइकॉन नूं दबाओ ताकि साडी हर आने वाली नई वीडियो तुहाडे तक आसानी पहुँच सके। दोस्तों असीं उम्मीद करने आ साडे सारे वीर भरा सज्जन बेली खैरियत नाल होणगे। दोस्तों अनमोल चैनल तुहाडे वास्ते हर रोज़ अनमोल ते अच्छे अच्छे जानवरां दी वीडियो लैके आंदा है, हर किस्म दे जानवर। इस तरह जनाब अनमोल चैनल अज तुहाडे वास्ते खांगड़ां मझां दी वीडियो लैके आया है, जिन्हां नूं कई लोग बाखड़ियां भी कहिंदे ने, कई खांगड़ां भी कहिंदे ने। ते पंज मझां ने, मैं अपने कैमरामैन नूं कहांगा मझां दिखाण, उस तों बाद मालक नाल गल करने आ कि की डिमांड है, मझां दे थल्ले दुद्ध किन्ना हैगा, विचों गब्बणां किन्नियां ने, इह सारियां गल्लां मालक कोलों पुछने आ। मझां देख लो जनाब, कैमरामैन साहब मझां दिखाओ। नंबर एक मझ है जी, देखो माशाल्लाह सोहनिया मझां ने, पतली चमड़ी दियां ने, लम्मिया पूछलां। एक तो गर्मी बहुत है, जानवरों की तबाही हुई खड़ी है, तो जिहड़ी लाइट है वह भी बड़ा तंग कर रही है। पांच छे दिन तो पहले तो काम ठीक सी है, माशाल्लाह देखो जी मझ पतली बूथी, खुले सिंग ने, चिट्टिया अखा ने। ए मझ नंबर दो जी, ठीक है। ए जी मझ नंबर तीन होगी, इतने बंदे की तबाही हुई खड़ी है, तो फिर डंगर है, देख लो की हाल बनया खड़ा है गर्मी के नाल। पूछला देखो बिल्कुल पतलियां, बरीक पेंसिल वर्गियां, जमीन इंज बाबा जी सफाई कर दें, झाड़ू लाने की जरूरत नहीं हैगी। पूछला सारिया दियाँ बिल्कुल इंज ही ने। मझ नंबर चार है जी, मेरा कैमरामैन तुम दिखा रहा, सिंग थोड़े खुले ने। ए जी मझ नंबर पांच यानी कि लास्ट मझ, बग्गी मोछे, एक अख सफेद है, एक अख बिल्ली है, सोहनी माशाल्लाह मझ। लो जी पंजे मझां देखिया ने, मैं अपने कैमरामैन कहांगा एक बार दोबारा फिर रिपीट करा दें, मझां दोबारा फिर दिखाण, उस तो बाद मालक नूं बुलाने आ ते उहदे कोल पुछने आ कि की कहिंदे ने इहनां दे बारे। लो जनाब मझां देखिया ने, हुण मालक नूं पुछने आ कि किन्ना दुध इन्हां दे थल्ले, किन्नी डिमांड करदे ने, कोई गबणा भी है ने या कोई नहीं। अस्सलाम वालेकुम। वालेकुम सलाम। की नाम है जी अपना? वजीर भाई। वजीर अहमद। वजीर अहमद। अच्छा जी वजीर अहमद, मझां हुण तैनूं मैं किवें पुछां किन्ना किन्ना दुध कर दियां पईआं? मझां दुध कोई 5 किलो देंदी ते कोई 3 किलो देंदी बच्चे। ठीक है। ਟੋਟਾ ਵਿੱਚ ਨਵੀਆਂ ਵੀ ਵਿੱਚ ਹੋਈਆਂ ਨੇ। ਅੱਛਾ ਵਿੱਚ, ਅਗਰ ਰੱਬ ਦਾ ਕੰਮ ਹੈ ਸਹੀ ਵੀ, ਯਾਨੀ ਕਿ ਤੁਹਾਨੂੰ ਕੋਈ ਕਨਫਰਮ ਨਹੀਂ ਪਤਾ? ਕੰਮ ਨਹੀਂ ਪਤਾ ਸਾਨੂੰ। ਹਾਂਜੀ ਵੀ ਕਿੰਨੀਆਂ ਕੰਪਨੀਆਂ ਨੇ? ਇਨਸ਼ਾਅੱਲਾ ਗੱਬਰ ਆਏ ਨੇ। ਠੀਕ ਹੈ, ਲੇਕਿਨ ਕਨਫਰਮ ਤੇ ਨਹੀਂ ਨਾ ਹੈਗਾ? ਹਾਂ ਠੀਕ ਹੋ ਗਿਆ, ਪੱਕਾ ਪਤਾ ਨਹੀਂ? ਪੱਕਾ ਪਤਾ ਨਹੀਂ ਟੋਟਾ ਵਿੱਚ। ਠੀਕ ਹੈ, ਤੇ ਇਹ ਸਰਕਾਰ ਕਿੰਨਾ ਦੁੱਧ ਕਿਹਾ? ਇਹ ਕਈਆਂ ਥਾਲੇ 5 ਕਿਲੋ ਕਿਲੋ ਵੀ ਆਇਆ ਦੁੱਧ। ਅੱਛਾ ਜੀ, ਤੇ ਕਈਆਂ ਥਾਲੇ 2.5-3 ਸੇਰ ਪੱਕਾ ਦੁੱਧ ਦੇ, ਯਾਨੀ ਕਿ ਇੱਕ ਟਾਈਮ ਚ ਵਿੰਦੀਆਂ? ਇੱਕੋ ਟਾਈਮ ਚ ਵਿੰਦੀਆਂ, ਸ਼ਾਮ ਦੀ ਸ਼ਾਮ। ਅੱਛਾ ਸ਼ਾਮ ਦੀ ਸ਼ਾਮ, 5 ਵਜੇ ਚੋਈ ਚੋਈ ਹੋ ਜਾਂਦੀ ਮਾਲ ਦੀ। ਠੀਕ ਹੋ ਗਿਆ, ਤੇ ਇਹਨਾਂ ਦੀ ਹੁਣ ਤੁਸੀਂ ਸਾਨੂੰ ਸਾਰੀਆਂ ਦੀ ਨਾ ਕੀਮਤ ਦੱਸੋ, ਇਕੱਠੀ ਪੁੱਠਾ ਹੀ ਮਕਾਓ। ਪੁੱਠਾ ਹੀ ਦੱਸੀਏ? ਹਾਂ, ਤੇ ਫਿਰ ਆਪੇ ਅਸੀਂ ਹਿਸਾਬ ਲਾਉਂਦੇ ਰਹਾਂਗੇ ਤੇ ਆਪੇ ਤਕਸੀਮ ਕਰਦੇ ਰਹਾਂਗੇ ਤੇ ਕਿਹਨੂੰ ਕਿੰਨੇ ਕਿੰਨੇ ਆਉਂਦੇ ਨੇ, ਕਿਹੜੀ ਮੱਝ ਨੂੰ, ਤੇ ਇਹ ਸਾਨੂੰ ਤੁਸੀਂ ਇਹਦਾ ਸਾਰਾ ਨਾ ਇਕੱਠੇ ਹੀ ਰੇਟ ਦੱਸੋ। ਮੱਝਾਂ ਵੀ ਵੇਖੋ ਬੜੀਆਂ ਹੀ ਨਾ ਕਰਕੀ ਜਾਂਦੀਆਂ, ਕਿਹੜੇ ਡਿੱਗ ਨਾ ਪੈਣ, ਗਰਮੀ ਬੜੀ ਹੈ, ਤੇ ਸਾਨੂੰ ਨਾ ਪਿਆਰ ਮੁਹੱਬਤ ਵਾਲੇ, ਸਾਨੂੰ ਡਰਾਉਣਾ ਨਹੀਂ ਤਾ ਮੇਰਾ ਭਰਾ। ਠੀਕ ਹੈ, ਅਸੀਂ ਦੁਬਾਰਾ ਵੀ ਆਈਏ ਤੇਰੇ ਕੋਲ ਇਨਸ਼ਾਅੱਲਾ। ਹਾਂਜੀ, ਤੇ ਆਪਦੇ ਜਾਨਵਰ ਵੇਖ ਕੇ ਤੇ ਉਸ ਹਿਸਾਬ ਨਾਲ ਮੁੱਲ ਕਰ ਤੇ ਗੱਲ ਆਪਾਂ ਫਾਈਨਲ ਕਰੀਏ। ਇਕੱਠਾ ਹੀ ਦੱਸ ਦਈਏ ਪੰਜਾਂ ਦਾ ਫਿਰ? ਇਕੱਠਾ ਹੀ ਦੱਸ ਦਿਓ। ਮੱਝਾਂ ਇਕੱਠੀਆਂ ਲਾ ਜਾ ਤੂੰ 7,80,000 ਦੀਆਂ। 7,80,000 ਦੀਆਂ? ਹਾਂਜੀ। ਅੱਛਾ, ਆਪੇ ਪੁੱਠੇ ਬਣਾ ਲਓ ਜੀ ਫਿਰ। ਤੁਸੀਂ ਹੁਣ ਸਾਨੂੰ 7,80,000 ਤੇ ਮੰਗ ਲਿਆ ਤੁਸੀਂ, ਤੁਹਾਡੀਆਂ ਚੀਜ਼, ਤੁਹਾਡੀ ਚੀਜ਼ ਤੁਸੀਂ ਭਾਵੇਂ 10,00,000 ਮੰਗ ਲਓ, ਇਹਦੇ ਵਿੱਚ ਸਾਨੂੰ ਪਿਆਰ ਮੁਹੱਬਤ ਕਰਕੇ ਦੱਸੋ ਰੇਟ। ਪਿਆਰ ਮੁਹੱਬਤ ਦੋ ਕੋਲ ਬੈਠਿਆ ਤੇ ਪਿਆਰ ਮੁਹੱਬਤ ਤੁਹਾਡੀ ਕਰ ਲਾਂਗੇ। ਕਿੰਨਾ ਕੁ ਹੋ ਜਾਏਗਾ ਅੰਦਾਜ਼ਨ? ਤੁਹਾਡੀ ਦੀਦੀ ਕਰਨੀ ਹੈ, ਮੈਂ ਮੁੱਲ ਤੁਹਾਡਾ ਪੂਰਾ ਕੀਤਾ ਮੱਝਾਂ ਦਾ। ਅੱਛਾ ਜੀ। ਹਾਂਜੀ,
ਠੀਕ ਮੈਂ ਆਪਣੇ ਚੰਗੇ ਇਲਾਕੇ ਦੀਆਂ ਨੇ ਕੋਈ ਮਾੜੇ ਦੀਆਂ ਤੈਨੂੰ ਨੇ ਸਹੀ 780,000 ਰੁਪਇਆ ਆਪ ਠੀਕ ਹੋ ਗਿਆ ਜੀ ਅਤੇ ਬਾਕੀ ਗੁੰਜਾਇਸ਼ ਯਾਨੀ ਕਿ ਕੱਢੋਗੇ ਤੁਸੀਂ ਹੈ ਆਹ ਕੋਲੇ ਆ ਕੇ ਕੱਢ ਲਾਂਗੇ ਗੁੰਜਾਇਸ਼ ਕੋਈ ਮਾੜੀ ਮੋਟੀ ਠੀਕ ਹੈ ਜਨਾਬ ਲਓ ਜਨਾਬ 5 ਮੱਝਾਂ ਨੇ ਖਾਂਗੜਾਂ ਕਨਫਰਮ ਨਹੀਂ ਪਤਾ ਕਿ ਗੱਬਣ ਕੋਈ ਹੋਈ ਹੈ ਜਾਂ ਨਹੀਂ ਝੋਟਾ ਵਿੱਚ ਕਹਿ ਰਹੇ ਨੇ ਖੁੱਲ੍ਹਾ ਫਿਰਦਾ ਕਿਸੇ ਥੱਲੇ 4 ਸਿਰ ਦੁੱਧ ਦੇ 5 ਸਿਰ ਕਿਸੇ ਥੱਲੇ 2.5 ਸਿਰ 3 ਸਿਰ 5 ਮੱਝਾਂ ਨੇ 780,000 ਰੁਪਇਆ ਮੁੱਲ ਕੀਤਾ ਅੱਗੇ ਤੁਸੀਂ ਤਕਸੀਮ ਕਰ ਲਓ ਕਿ ਕਿੰਨੇ ਕਿੰਨੇ ਪੈਂਦੇ ਨੇ ਮੱਝ 'ਤੇ ਕੋਈ 1.5 ਲੱਖ ਗਾਲਬਨ ਜਾਂ ਇਸ ਤੋਂ ਉੱਤੇ ਹੋਵੇਗਾ ਕੋਈ 1.5 ਲੱਖ ਤੋਂ ਉੱਪਰ ਹੀ ਹੋਣੀ ਅੰਦਾਜ਼ਨ ਮੈਨੂੰ ਕੋਈ ਕਨਫਰਮ ਤਾਂ ਨਹੀਂ ਪਤਾ ਲੇਕਿਨ ਉਹ ਤਾਂ ਫਿਰ ਜਿਹਨੇ ਲੈਣਾ ਆਪੇ ਹਿਸਾਬ ਲਾ ਲਏਗਾ 5 ਮੱਝਾਂ ਨੇ ਜਨਾਬ ਅਤੇ 780,000 ਰੁਪਇਆ ਮੁੱਲ ਕੀਤਾ ਹੈ ਪਿਆਰ ਮੁਹੱਬਤ ਕਹਿੰਦੇ ਨੇ ਕਿ ਕਰ ਲਾਂਗੇ ਜਦੋਂ ਕੋਈ ਵੀਰ ਭਰਾ ਖਰੀਦੇਗਾ ਅਤੇ ਅਗਰ ਕਿਸੇ ਵੀਰ ਭਰਾ ਨੇ ਮੱਝਾਂ ਖਰੀਦੀਆਂ ਨੇ ਸਾਡਾ ਰਾਬਤਾ ਨੰਬਰ ਹੈ 0311-65-1532 ਐਸੇ ਨੰਬਰ 'ਤੇ ਸਾਡੀ ਵਟਸਐਪ ਬਣੀ ਹੈ ਅਗਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੈ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਸਾਨੂੰ ਅੱਛੇ ਅੱਛੇ ਕਮੈਂਟਸ ਕਰੋ ਅੱਛੇ ਅੱਛੇ ਮਸ਼ਵਰੇ ਦਿਓ ਅਸੀਂ ਇਨਸ਼ਾਅੱਲਾ ਵੀਰਾਂ ਦੇ ਭਰਾਵਾਂ ਦੇ ਮਸ਼ਵਰਿਆਂ 'ਤੇ ਅਮਲ ਕਰਾਂਗੇ ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ 'ਤੇ ਕੋਈ ਵੀਰ ਭਰਾ ਨਾਰਾਜ਼ ਨਾ ਹੋਵੇ ਲੇਕਿਨ ਗਲਤੀਆਂ ਹੋ ਜਾਂਦੀਆਂ ਨੇ ਮੁੱਲ ਕਰਨਾ ਮਾਲਕ ਦੇ ਸਿਰ 'ਤੇ ਹੁੰਦਾ ਉਹ ਜਿੰਨਾ ਮਰਜ਼ੀ ਕਰ ਲਵੇ ਆਪਦਾ ਮੁੱਲ ਵੀ ਵਿੱਚ ਕਰ ਲੈਂਦੇ ਨੇ ਆ ਭਾਵੇਂ ਇੱਥੇ ਖੜ੍ਹਾ ਭਾਈ ਸੁਣਦਾ ਪਿਆ ਹੈਗਾ ਠੀਕ ਹੈ ਲੇਕਿਨ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਕਮ ਕੀਮਤ ਦੇ ਵਿੱਚ ਜਾਨਵਰ ਲੈ ਕੇ ਦੇਈਏ ਅਤੇ 780,000 ਰੁਪਏ ਮੁੱਲ ਕੀਤਾ ਹੈ ਬਾਕੀ ਲੈਣੇ ਦੇਣੇ ਮੁਕੱਦਰ ਨੇ ਸੌਦੇ ਨਸੀਬਾਂ ਦੇ ਨੇ ਅਗਰ ਕਿਸੇ ਵੀਰ ਭਰਾ ਨੇ ਮੱਝਾਂ ਖਰੀਦਣੀਆਂ ਨੇ ਸਾਡੇ ਨਾਲ ਰਾਬਤਾ ਕਰੋ ਜ਼ਿੰਦਗੀ ਲਈ ਤਾਂ ਮਿਲਾਂਗੇ ਇੱਕ ਨਈ ਵੀਡੀਓ ਦੇ ਨਾਲ ਆਪਣੇ ਮੇਜ਼ਬਾਨ ਫੈਸਲ ਜੋਈਆ ਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼